ਅੱਜ ਅਸੀਂ ਬਣਾਵਾਂਗੇ ਬੱਚਿਆਂ ਦੇ ਲਈ ਕਟੋਰੀ ਚਾਟ। ਹਾਂਜੀ, ਇਹ ਬਚੀ ਹੋਈ ਰੋਟੀ ਦੀ ਬਣਾਈ ਹੋਈ ਆ ਕਟੋਰੀ ਚਾਟ, ਅਤੇ ਕਿਵੇਂ ਬਣਾਉਣੀ ਆ, ਚਲੋ ਇਹਦੀ ਜਿਹੜੀ ਰੈਸਪੀ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਲਾਈਕ ਕਰ ਲਓ, ਅਤੇ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਇਹ ਵਾਲੀ ਰੋਟੀ ਹੈ ਜਿਹੜੀ ਬਚੀ ਹੋਈ ਰੋਟੀ ਤੋਂ ਮੈਂ ਬਣਾਈ ਹੈ, ਜਿਹੜੀ ਕਟੋਰੀ ਬਣਾਈ ਆ ਅਤੇ ਚਾਟ ਬਣਾਈ ਆ, ਅਤੇ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ। ਵੀਡੀਓ ਕਰਦੇ ਹਾਂ ਸ਼ੁਰੂ, ਅਤੇ ਸਭ ਤੋਂ ਪਹਿਲਾਂ ਆਪਾਂ ਨੇ ਬਣਾਉਣੀ ਆ ਬੇਲਪੁਰੀ। ਉਹਦੇ ਦੇ ਲਈ ਜੋ ਆਪਾਂ ਨੂੰ ਸਮਾਨ ਚਾਹੀਦਾ, ਸਭ ਤੋਂ ਪਹਿਲੇ ਆਪਾਂ ਲਈਆਂ ਫੁੱਲੀਆਂ, ਅਤੇ ਇੱਥੇ ਲਈ ਆ ਆਪਾਂ ਭੁਜੀਆਂ ਲਈਆਂ, ਆਪਾਂ ਕੋਈ ਹੋਰ ਵੀ ਆ ਨਮਕੀਨ ਜਿਹੜੀ ਲੈ ਸਕਦੇ ਹਾਂ। ਟਮਾਟਰ ਲਈ ਆ, ਬੀਜ ਕੱਢ ਲਏ ਸੀਗੇ, ਪਿਆਜ਼ ਸੀਗਾ, ਇੱਕ ਨਿੰਬੂ ਲਿਆ, ਅਤੇ ਨਾਲ ਲਈ ਆ ਫਰੈਸ਼ ਦਹੀਂ ਲਈ ਆ, ਅਤੇ ਨਾਲ ਰਹੀ ਆ ਮੈਂ ਬਚੀ ਹੋਈ ਆ 2-3 ਰੋਟੀਆਂ ਜਿਨ੍ਹਾਂ ਦੀ ਆਪਾਂ ਕਟੋਰੀ ਬਣਾਵਾਂਗੇ। ਚਲੋ ਹੁਣ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਰੋਟੀ ਨੂੰ ਜਿਹੜਾ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਮਿਕਸੀ ਜਾਰ ਦੇ ਵਿੱਚ ਪਾ ਦੇਣਾ, ਅਤੇ ਇਹਦਾ ਫਾਈਨ ਪਾਊਡਰ ਜਿਹਦਾ ਤੋਂ ਬਰੀਕ ਜਿਹਾ ਬਣਾ ਦੇਣਾ ਆਪਾਂ ਨੇ, ਫਾਈਨ ਪਾਊਡਰ ਦੀਆਂ ਇਵੇਂ ਬਣਾ ਦੇਣਾ। ਅਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਕਰਨਾ, ਅਤੇ ਬਹੁਤ ਜ਼ਿਆਦਾ ਇਹ ਈਜ਼ੀ ਹੁੰਦੀ। ਆਪਾਂ ਕਟੋਰੀ ਜਿਹੜੀ ਆ ਉਹ ਮੈਦੇ ਦੀ ਵੀ ਬਣਾਉਂਦੇ ਹੁੰਦੇ ਹਾਂ, ਅਤੇ ਆਪਣਾ ਮੋਲਡ ਵੀ ਲੈ ਕੇ ਆਉਂਦੇ ਆ, ਅਤੇ ਬੱਚਿਆਂ ਨੂੰ ਹੁੰਦਾ ਕਿ ਆਪਾਂ ਤਰ੍ਹਾਂ ਤਰ੍ਹਾਂ ਦੇ ਚੀਜ਼ ਉਹ ਕਰਕੇ ਨਾ ਐਕਸਪੈਰੀਮੈਂਟ ਕਰ ਗਏ, ਅਤੇ ਬੱਚੇ ਫਟਾਫਟ ਖਾ ਲੈਂਦੇ ਆ, ਖਤਮ ਕਰ ਦਿੰਦੇ ਆ ਸਾਰੀ ਚੀਜ਼। ਸੇ ਵੀ ਆਪਾਂ ਜਿਹੜੀ ਰੋਟੀ ਦੇ ਨਾਲ ਬੱਚਿਆਂ ਨੂੰ ਕਟੋਰੀ ਚਾਟ ਹੈ ਜਿਹੜੀ ਉਹ ਖਿਲਾ ਸਕਦੇ ਆ। ਅਤੇ ਬੱਚਿਆਂ ਨੇ ਸੱਚੀ ਜਦੋਂ ਮੈਂ ਬਣਾਈ ਤਾਂ ਸਾਰੇ ਖਤਮ ਕਰ ਲਏ ਸੀਗੇ, ਬਹੁਤ ਉਹਨਾਂ ਨੂੰ ਟੇਸਟੀ ਲੱਗੇ। ਕਰਦੇ ਆ ਰੋਟੀ ਨੂੰ ਚੰਗੀ ਤਰ੍ਹਾਂ ਪੀ ਲਿਆ ਹੈ, ਅਤੇ ਬਹੁਤ ਆਸਾਨੀ ਨਾਲ ਇਹ ਪੀ ਹੋ ਜਾਂਦੀ ਆ, ਅਤੇ ਬਿਲਕੁਲ ਬਾਰੀਕ ਹੋ ਗਿਆ ਇਹਦਾ ਪੇਸਟ। ਹੁਣ ਆਪਾਂ ਇਹਦੇ 'ਚ ਪਾਵਾਂਗੇ ਦਹੀਂ, ਇਹ ਫਰੈਸ਼ ਦਹੀਂ ਆ, ਖੱਟਾ ਦਹੀਂ ਨਹੀਂ ਹੈਗਾ। ਅਤੇ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ, ਜਿਵੇਂ ਆਟਾ ਗੁੰਨਣਾ ਹੁੰਦਾ ਨਾ, ਥੋੜ੍ਹਾ ਜਿਹਾ ਆਪਣਾ ਬਲੈਂਡ ਕਰਨਾ ਹੁੰਦਾ, ਅਤੇ ਉਹਦੇ ਲਈ ਆਪਾਂ ਇਸਨੂੰ ਆਪਣਾ ਦੁੱਧ ਵੀ ਲੈ ਸਕਦੇ ਹਾਂ। ਅਤੇ ਇਹਦੇ ਮੈਂ ਦਹੀਂ ਦੇ ਨਾਲ 2 ਚਮਚ ਸਿਰਫ ਪਾਏ ਸੀਗੇ, ਉਹਦੇ ਨਾਲ ਹੀ ਇਹਨੂੰ ਮਿਲਾ ਤਿਆ, ਅਤੇ ਆ ਦੇਖੋ ਤੁਸੀਂ ਚੰਗੀ ਤਰ੍ਹਾਂ ਇਹ ਆਪਣਾ ਹੋ ਗਿਆ ਸੀਗਾ। ਅਤੇ ਫਿਰ ਬਾਅਦ 'ਚ ਇਹਦੇ ਮੈਂ ਛੋਟੇ ਛੋਟੇ ਗੋਲੀਆਂ ਬਣਾ ਲਈਆਂ ਸੀਗੀਆਂ, ਇਵੇਂ ਬਣਾ ਲੈਣੇ ਆ ਆਪਾਂ ਨੇ। ਅਤੇ ਆਪਾਂ ਚਾਹੋ ਤਾਂ ਆਪਾਂ ਇਹਦੇ 'ਚ ਮਿੱਠਾ ਵੀ ਆਪਣਾ ਪਾ ਸਕਦੇ ਹਾਂ, ਨਮਕ ਪਾ ਸਕਦੇ ਹਾਂ। ਮੈਂ ਦਹੀਂ 'ਤੇ ਥੋੜ੍ਹਾ ਜਿਹਾ ਨਮਕ ਪਾ ਤਿਆ ਸੀਗਾ ਤਾਂ ਕਿ ਟੇਸਟ ਆ ਜਾਵੇ ਜਿਹੜਾ ਆਪਣਾ ਕਟੋਰੀ ਦੇ ਵਿੱਚ। ਅਤੇ ਇਵੇਂ ਕਰਕੇ ਆਪਾਂ ਨੇ ਬਹੁਤ ਆਸਾਨੀ ਨਾਲ ਬਣ ਜਾਂਦੇ ਹਾਂ ਇਹ, ਦੇਖੋ ਗੋਲੇ ਬਣਾਉਂਗੀ ਮੈਂ, ਬਹੁਤ ਆਸਾਨੀ ਨਾਲ ਬਣ ਜਾਂਦੇ ਹਾਂ ਇਹ। ਅਤੇ ਇਵੇਂ ਆਪਣੇ ਗੋਲ ਗੋਲ ਕਰਨਾ, ਅਤੇ ਇਵੇਂ ਬਣ ਜਾਂਦੇ ਆਪਣੇ। ਮੈਂ ਬਾਕੀ ਦੇ ਵੀ ਸਾਰੇ ਇਹ ਗੋਲੇ ਜਿਹੜੇ ਰੇਡੀ ਕਰ ਲਉਂਗੀ, ਛੋਟੀ ਛੋਟੀ ਗੋਲੀਆਂ ਵੀ ਆਪਾਂ ਸਾਈਜ਼ ਆਪਣੇ ਉਹਦੇ ਕਰ ਕਰਕੇ ਕਰ ਸਕਦੇ ਹਾਂ ਕਿਵੇਂ ਕਰਨਾ। ਅਤੇ ਇਵੇਂ ਆਪਣੇ ਗੋਲੀਆਂ ਜਿਹੜੀਆਂ ਬਣਾ ਲਈਆਂ ਸੀਗੀਆਂ, ਅਤੇ ਮੇਰੀਆਂ ਇਹ ਬਣੀਆਂ ਪੂਰੀਆਂ 5-6 ਗੋਲੀਆਂ ਬਣ ਗਈਆਂ ਸੀਗੀਆਂ। ਅਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਕਟੋਰੀ, ਇਹਨਾਂ ਦੀ ਬਣਾਉਂਦੇ ਹਾਂ ਕਿ ਕਿਵੇਂ ਬਣਾਉਣੀ ਆ, ਚਲੋ ਦਿਖਾਉਂਦੀ ਮੈਂ ਤੁਹਾਨੂੰ। ਸਭ ਤੋਂ ਪਹਿਲੇ ਆਪਾਂ ਇਹਨੂੰ ਸਾਈਡ 'ਤੇ ਰੱਖ ਦਿੰਦੇ ਹਾਂ, ਅਤੇ ਚਾਟ ਬਣਾ ਲੈਂਦੇ ਹਾਂ। ਅਤੇ ਸਭ ਤੋਂ ਪਹਿਲੇ ਮੈਂ ਪਾਈਆਂ ਫੁੱਲੀਆਂ, ਅਤੇ ਉਹ ਵਾਲੀ ਫੁੱਲੀਆਂ ਜਿਹੜੀ ਆਪਾਂ ਦਿਵਾਲੀ ਦੇ ਯੂਜ਼ ਕਰਦੇ ਹਾਂ, ਬੇਲਪੁਰੀ ਬਣਾਉਂਦੇ ਹਾਂ ਨਾ, ਉਹ ਵਾਲੀ ਫੁੱਲੀਆਂ ਆਪਾਂ ਕੋਈ ਵੀ ਹੋਰ ਚਾਟ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਕੋਈ ਮਿਓਨੀ ਵਾਲਾ ਚਾਟ ਕੁਛ ਵੀ ਯੂਜ਼ ਕਰ ਸਕਦੇ ਹਾਂ, ਉਹ ਵੀ ਆਪਾਂ ਲੈ ਸਕਦੇ ਹਾਂ। ਅਤੇ ਪਿਆਜ਼ ਮੈਂ ਉਹਨਾਂ ਨੂੰ ਥੋੜ੍ਹਾ ਮੋਟਾ ਰੱਖਿਆ ਸੀਗਾ, ਬਹੁਤ ਟੇਸਟੀ ਲੱਗਦੇ ਆ ਪਿਆਜ਼ ਟਮਾਟਰ ਪਾਏ ਹੋਣ ਨਾ ਬੇਲਪੁਰੀ ਦੇ ਵਿੱਚ, ਅਤੇ ਟਮਾਟਰ ਵੀ ਪਾਤੇ ਸੀ, ਪਿਆਜ਼ ਵੀ ਪਾਤੇ ਸੀਗੇ, ਅਤੇ ਭੁਜੀਆ ਜਿਹੜੀ ਉਹ ਪਾਤੀ ਸੀ, ਕਿਉਂਕਿ ਭੁਜੀਆ ਬੱਚੇ ਬਹੁਤ ਜ਼ਿਆਦਾ ਖਾਂਦੇ ਨੇ। ਆਪਾਂ ਹੋਰ ਵੀ ਇਹਦੇ 'ਚ ਪਾ ਸਕਦੇ ਹਾਂ, ਮੂੰਗਫਲੀ ਦੇ ਦਾਣੇ ਪਾ ਸਕਦੇ ਹਾਂ, ਆਲੂ ਕਟਿੰਗ ਕਰਕੇ ਪਾ ਸਕਦੇ ਹੋ ਉਬਲੇ ਹੋਏ। ਅਤੇ ਇਹ ਤੋਂ ਬਾਅਦ ਫਿਰ ਮੈਂ ਇਹਦੇ 'ਚ ਜ਼ਿਆਦਾ ਕੁਛ ਨਹੀਂ ਮਸਾਲੇ ਪਾਏ ਬੱਚਿਆਂ ਕਰਕੇ ਨਾ, ਚਾਟ ਮਸਾਲਾ ਪਾਇਆ ਸੀਗਾ ਹਲਕੀ ਜਿਹੀ, ਫਿਰ ਮੈਂ ਇਹਦੇ 'ਚ ਨਮਕ ਪਾਇਆ ਸੀਗਾ ਕਿਉਂਕਿ ਜ਼ਿਆਦਾ ਮਿਰਚਾਂ ਮੁਰਚਾਂ ਮੈਂ ਪਾਈਆਂ ਨਹੀਂ ਸੀ। ਜੇ ਆਪਾਂ ਆਪਣੇ ਲਈ ਬਣਾ ਰਹੇ ਹਾਂ ਤਾਂ ਇਹਦੇ 'ਚ ਹਰੀ ਮਿਰਚ ਵੀ ਐਡ ਕਰ ਸਕਦੇ ਹਾਂ, ਬਟ ਮੈਂ ਬੱਚਿਆਂ ਕਰਕੇ ਬਣਾ ਰਹੀ ਹਾਂ ਤਾਂ ਵੀ ਇਹਦੇ 'ਚ ਮਿਰਚ ਮੈਂ ਬਿਲਕੁਲ ਐਡ ਨਹੀਂ ਕੀਤੀ ਸੀਗੀ, ਸਿਰਫ ਥੋੜ੍ਹੀ ਜਿਹੀ ਮੈਂ ਚਿੱਲੀ ਫਲੇਕਸ ਜਿਹੜੇ ਉਹ ਪਾਏ ਸੀਗੇ। ਸਿਰਫ ਚਾਟ ਮਸਾਲਾ ਪਾਇਆ, ਨਮਕ ਪਾਇਆ, ਅਤੇ ਆਪਾਂ ਹੋਰ ਵੀ ਇਹਦੇ 'ਚ ਕੁਛ ਐਡ ਕਰਨਾ ਤਾਂ ਕਰ ਸਕਦੇ ਹਾਂ। ਔਰਗੈਨੋ, ਹਲਕੀ ਜਿਹੀ ਔਰਗੈਨੋ ਪਾਈ ਸੀ, ਹਰਬਸ ਨੇ ਇਹ, ਅਤੇ ਇਹਦਾ ਟੇਸਟ ਜਿਹੜਾ ਬਹੁਤ ਵਧੀਆ ਲੱਗਦਾ, ਅਤੇ ਬੱਚੇ ਖੁਸ਼ ਹੋ ਕੇ ਬੜਾ ਖਾਂਦੇ ਨੇ।
ਅਤੇ ਇਹ ਪਾਏ ਸੀ ਬਿਲਕੁਲ ਥੋੜ੍ਹੀ ਥੋੜ੍ਹੀ ਕੁਆਂਟਿਟੀ 'ਚ ਵੀ ਮੈਂ ਯੂਜ਼ ਕੀਤਾ ਸੀਗਾ, ਅਤੇ ਉਹ ਤੋਂ ਬਾਅਦ ਮੈਂ ਚਿੱਲੀ ਫਲੇਕਸ ਜਿਹੜੇ ਉਹ ਥੋੜ੍ਹੇ ਜਿਹੇ ਪਾਏ ਸੀਗੇ, ਕਿਉਂਕਿ ਹੋਰ ਮੈਂ ਇਹਦੇ 'ਚ ਕੁਛ ਮੈਂ ਮਿਰਚ ਵਗੈਰਾ ਐਡ ਨਹੀਂ ਕੀਤੀ ਹੈਗੀ ਕਿਉਂਕਿ ਬੱਚਿਆਂ ਨੂੰ ਜ਼ਿਆਦਾ ਤਿੱਖਾ ਫਿਰ ਪਸੰਦ ਨਹੀਂ ਹੁੰਦਾ ਹੈਗਾ, ਤਾਂ ਕਰਕੇ ਮੈਂ ਇਹਦੇ 'ਚ ਹਲਕੇ ਜਿਹੇ ਚਿੱਲੀ ਫਲੇਕਸ ਜਿਹੜੇ ਉਹ ਐਡ ਕੀਤੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਆਪਣੇ ਪਾਉਣਾ ਇਹ ਵਾਲਾ ਲੈਮਨ ਜਿਹੜਾ ਮੈਂ ਲਿਆ, ਨਿੰਬੂ ਨੂੰ ਅੱਧਾ ਕਟਿੰਗ ਕਰਕੇ, ਅਤੇ ਇਹਦੇ ਆਪਾਂ ਪਾਵਾਂਗੇ, ਥੋੜ੍ਹਾ ਜ਼ਿਆਦਾ ਨਹੀਂ ਆਪਾਂ ਨੇ ਖੱਟਾਪਨ ਕਰਨਾ ਹੈਗਾ, ਅਤੇ ਥੋੜ੍ਹਾ ਆਪਾਂ ਅੱਧਾ ਕੁ ਨਿੰਬੂ ਸੀ ਜਿਹੜਾ ਮੈਂ ਨਿਚੋੜ ਦਿਆ ਸੀਗਾ, ਅੱਧਾ ਨਿੰਬੂ ਇੱਕ ਰਿਹਾ ਸੀਗਾ। ਅਤੇ ਆਪਣੀ ਬੇਲਪੁਰੀ ਆ ਜਿਹੜੀ ਉਹ ਰੇਡੀ ਹੋ ਗਈ ਆ, ਜਿਹੜੀ ਆਪਾਂ ਨੇ ਟੋਕਰੀ ਦੇ ਵਿੱਚ ਭਰਨੀ ਆ। ਆਪਾਂ ਹੋਰ ਵੀ ਕੋਈ ਚਾਟ ਬਣਾ ਸਕਦੇ ਹਾਂ ਇਹਨਾਂ ਟੋਕਰੀਆਂ ਦੇ ਵਿੱਚ ਭਰਨ ਦੇ ਲਈ, ਜਿਹੜੇ ਬੱਚਿਆਂ ਨੂੰ ਜ਼ਿਆਦਾ ਪਸੰਦ ਹੋਣਾ ਉਵੇਂ ਕਰ ਸਕਦੇ ਹਾਂ। ਚਲੋ ਹੁਣ ਆਪਣਾ ਰੇਡੀ ਹੋ ਗਿਆ, ਅਤੇ ਹੁਣ ਆਪਾਂ ਕਰੂੰਗੇ ਸਭ ਤੋਂ ਪਹਿਲਾਂ ਆਪਣੇ ਲੈਣੀ ਆ ਨਿੰਬੂਦਾਨੀ ਜਿਹੜੀ ਹੁੰਦੀ ਆ ਸਾਰਿਆਂ ਦੇ ਘਰਾਂ ਵਿੱਚ ਹੁੰਦੀ ਆ ਨਾ ਇਹ, ਅਤੇ ਉਹ ਵਾਲੀ ਯੂਜ਼ ਕਰਨੀ ਆ। ਉਸ ਤੋਂ ਬਾਅਦ ਜਿਹੜੀ ਕਟੋਰੀ ਆਪਣੀ ਇਹਦੇ 'ਚ ਹੀ ਬਣੂਗੀ, ਅਤੇ ਫੋਲ ਪੇਪਰ ਆ ਜਿਹੜਾ ਮੈਂ ਟੁਕੜਾ ਕਰ ਲਿਆ ਸੀ ਇਵੇਂ ਰੱਖਣਾ, ਅਤੇ ਉਸ ਤੋਂ ਬਾਅਦ ਇੱਕ ਟੋਕਰੀ ਇਹਦੇ 'ਚ ਵਿੱਚ ਮਤਲਬ ਕਿ ਆਟੇ ਦਾ ਜਿਹੜਾ ਗੋਲਾ ਉਹ ਰੱਖ ਦੇਣਾ, ਅਤੇ ਇਹਨੂੰ ਦਬਾ ਦੇਣਾ, ਅਤੇ ਤੁਸੀਂ ਦੇਖੋਗੇ ਇੰਨੀ ਸੋਹਣੀ ਟੋਕਰੀ ਬਣ ਜਾਂਦੀ ਹੈ ਨਾ, ਇਵੇਂ ਦੇਖੋ। ਅਤੇ ਬਿਲਕੁਲ ਬਹੁਤ ਜ਼ਿਆਦਾ ਈਜ਼ੀ ਆ ਇਹ, ਅਤੇ ਆਸਾਨੀ ਨਾਲ ਜਿਹੜਾ ਫੋਲ ਪੇਪਰ ਆ ਉਹ ਨੀਚੇ ਤੋਂ ਨਿਕਲ ਜਾਂਦਾ। ਫੋਲ ਪੇਪਰ ਲਗਾਉਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਆਟਾ ਹੈ ਜਿਹੜਾ ਉਹ ਆਪਣਾ ਵਿੱਚ ਇਹਦੇ ਛਾਨਣੀ ਦੇ ਵਿੱਚ ਫਸ ਜਾਏਗਾ, ਜਿਹੜੀ ਨਿੰਬੂਦਾਨੀ ਆ। ਅਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਮੈਂ ਸਾਰੀ ਟੋਕਰੀਆਂ ਜਿਹੜੀਆਂ ਉਹ ਰੇਡੀ ਕਰ ਲਈਆਂ ਸੀ, ਆ ਤੁਸੀਂ ਦੇਖੋਗੇ ਕਿੰਨੀ ਵਧੀਆ ਟੋਕਰੀਆਂ ਬਣੀਆਂ ਨੇ। ਅਤੇ ਬੱਚਿਆਂ ਨੂੰ ਸੱਚੀ ਬਹੁਤ ਹੁੰਦਾ, ਅਤੇ ਤਰ੍ਹਾਂ ਤਰ੍ਹਾਂ ਦੇ ਨਾਲ ਆਪਾਂ ਨੂੰ ਉਹਨਾਂ ਨੂੰ ਬਣਾ ਕੇ ਦਿੰਦੇ ਹਨ, ਤਾਂ ਖੁਸ਼ ਹੋ ਕੇ ਬੜਾ ਖਾਂਦੇ ਨੇ। ਅਤੇ ਹੁਣ ਤੋਂ ਮੈਂ ਟੋਕਰੀਆਂ ਜਿਹੜੀਆਂ ਮੇਰੀਆਂ ਬਣ ਗਈਆਂ, ਅਤੇ ਹੁਣ ਮੈਂ ਇਹਦੇ 'ਚ ਆਪਾਂ ਸੋਸ ਵੀ ਲਗਾ ਸਕਦੇ ਹਾਂ, ਬਟ ਮੈਂ ਇਹਦੇ 'ਚ ਸੋਸ ਪਾਈ ਨਹੀਂ ਸੀ, ਥੋੜ੍ਹੀ ਜਿਹੀ ਸੋਸ ਲਗਾ ਕੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਜਿਹੜੀ ਬੇਲਪੁਰੀ ਆ ਉਹ ਭਰ ਸਕਦੇ ਹਾਂ। ਅਤੇ ਇਵੇਂ ਬੇਲਪੁਰੀ ਆ ਜਿਹੜੀ ਬੱਚੇ ਸਾਰੇ ਇਹਨਾਂ ਨੇ ਬੱਚਿਆਂ ਨੇ ਖਤਮ ਕਰ ਲਈ, ਅਤੇ ਰੋਟੀਆਂ ਦੇ ਵਿੱਚ ਟੋਕਰੀ ਦੇ ਨਾਲ ਆਪਣਾ ਖਾਈ ਨਾ, ਅਤੇ ਬਹੁਤ ਜ਼ਿਆਦਾ ਬੱਚਿਆਂ ਨੂੰ ਟੇਸਟੀ ਲੱਗੇ ਸੀਗੇ। ਅਤੇ ਇਵੇਂ ਬਾਰੋ ਬਾਰੀ ਕਰਕੇ ਮੈਂ ਸਾਰੀਆਂ ਭਰ ਲਈਆਂ ਸੀ, ਉਸ ਤੋਂ ਬਾਅਦ ਹਰਾ ਧਨੀਆ ਲਗਾ ਦਿੱਤਾ। ਅਤੇ ਤੁਹਾਨੂੰ ਜਿਹੜੀ ਮੇਰੀ ਇਹ ਰੈਸਪੀ ਆ ਕਿਵੇਂ ਦੀ ਲੱਗੀ, ਅਤੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਤੁਹਾਨੂੰ ਅੱਗੇ ਵੀਡੀਓ ਇੱਦਾਂ ਦੀਆਂ ਮਿਲ ਜਾਣ। ਅਤੇ ਚੈਨਲ ਨੂੰ ਲਾਈਕ ਕਰ ਲਓ, ਅਤੇ ਵੀਡੀਓ ਨੂੰ ਵੀ ਲਾਈਕ ਕਰ ਲਓ, ਸ਼ੇਅਰ ਕਰ ਲਓ, ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਇਵੇਂ ਤੁਸੀਂ ਬੱਚਿਆਂ ਨੂੰ ਖਿਲਾਓ, ਅਤੇ ਬੱਚੇ ਖੁਸ਼ ਹੋ ਕੇ ਸਾਰੀ ਟੋਕਰੀਆਂ ਜਿਹੜੀਆਂ ਉਹ ਫਿਨਿਸ਼ ਕਰ ਦੇਣਗੇ। ਰੈਸਪੀ ਜ਼ਰੂਰ ਬਣਾ ਕੇ ਦੇਖਿਓ, ਅਤੇ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ ਚੈਨਲ।